गुड मॉर्निंग एवरीवन, गुड मॉर्निंग जी, वेलकम बैक टू आवर चैनल गाइस, हरमन ब्यूटी। आज आपां चले आ जेडी दा शूट हैगा, अज जेडी दे नाल हरमन दा भी आ, अपना अपना दोनों शूट। मैं अज ब्लैक सूट पाया ते चले आपां हुण डाउनटाउन वैनकूवर, बीसी आई हुए तुहानू पता ही आ। ते बस जाई जांदे आ, बहुत ज्यादा ट्रैफिक आ इत्थे तां जेडी किन्ना मोटू लगदा। हां ते बस आप पहुंच जाना, 8 बजे का टाइम से 5 मिनट रह गए, आप पहुंच जाना। तो देख रहे उ जाके की बनता, थोड़ा नर्वस हो जाना मैं, है ना। मैं भी थोड़ा जहा गई, हाँ थोड़ा जहा नर्वस फील होता है डायरेक्टर। हाँ तो सुख संघेड़ी ना शूट अपना तुम पता ही सी। तो चलो मिलते हैं आप उत्थे जाके फिर। बीसी दियां सड़कां देख लो, वैनकूवर दियां पूरा ट्रैफिक आ। ਜਿਹੜਾ ਬੰਦਾ ਐਡਮਿੰਟਨ ਤੋਂ ਆਉਂਦਾ ਉਹਨੂੰ ਤਾਂ ਇੱਕ ਵਾਰ ਪੂਰਾ ਟ੍ਰੈਫਿਕ ਲੱਗਦਾ, ਹਨਾ ਜੀ। ਆਪਾਂ ਨੂੰ ਤੇ ਵੀ ਮੜਾ ਪਤਾ ਜਿਹਾ ਸੀ, ਯੂਜ਼ ਟੂ ਜੀ ਸੀ, ਯੂਜ਼ ਟੂ ਸੀਗੀ। ਹਾਂ ਚਲੋ ਉਹਦੇ ਬਹੁਤ ਟ੍ਰੈਫਿਕ ਆ ਬਈ, ਚਲੋ ਪਹੁੰਚ ਜੀ ਟਾਈਮ ਨਾਲ। ਹਾਂ ਵੀ ਹਰਮਨ ਹੋ ਜਾਂਦੀ ਰੈਡੀ, ਨਾਲ ਟੈਂਪਰੇਚਰ ਰੱਖੇ। ਅੱਜ ਆਪਣਾ ਸ਼ੂਟ ਹੈਗਾ ਗਾਣੇ ਦਾ, ਸੋ ਬਸ ਆ ਗਏ ਸੀ ਸਾਰੇ ਤੇ ਸਟਾਰਟ ਕਰਨ ਲੱਗੇ ਆ। ਹੋਪ ਕਰਦੇ ਹਾਂ ਕਿ ਵਧੀਆ ਵਧੀਆ ਹੋਵੇ, ਨਰਵਸ ਹੈਗੇ ਥੋੜ੍ਹੇ ਥੋੜ੍ਹੇ। ਦੇਖਦੇ ਹਾਂ, ਅਸੀਂ ਈਅਰਿੰਗਸ ਪਾ ਲਵਾਂ, ਠੀਕ ਲੱਗਦਾ? ਵਧੀਆ। ਆ ਪੰਡੋਰਾ ਦਾ ਤਾਂ ਨਹੀਂ ਕੱਟਣਾ ਕਿ ਵਿੱਚ? ਨਹੀਂ ਨਹੀਂ ਵਿੱਚ ਹੀ, ਠੀਕ ਹੈ। ਤਾਂ ਤਾਂ ਵੀ ਅਸੀਂ ਹੁਣ ਪਹੁੰਚ ਗਏ ਡਾਊਨ ਟਾਊਨ ਆ ਗਏ, ਉਹ ਵੀ ਉਧਰੋਂ ਵੈਨ ਖੜੀ ਉਹਨਾਂ ਦੀ, ਤੇ ਅਸੀਂ ਹੋ ਗਏ ਰੈਡੀ। ਤੇ ਚੂੜੀਆਂ ਪਾ ਲਈਆਂ ਬਸ, ਹਰਮਨ ਦੀ ਰਹੀਆਂ ਦੀ 2-4 ਚੀਜ਼ਾਂ ਰਹਿੰਦੀਆਂ ਸੀ ਪਾਉਣ ਵਾਲੀਆਂ। ਸਾਡਾ ਇੱਕ ਸ਼ੂਟ ਤਾਂ ਹੋ ਗਿਆ ਸੀਗਾ ਪਹਿਲਾਂ ਹੀ ਮਾਰਨਿੰਗ, ਹੁਣ ਅਸੀਂ ਇੱਕ ਹੋਰ ਲੋਕੇਸ਼ਨ 'ਤੇ ਆਏ ਹਾਂ ਜੀਡੀ ਦਾ। ਉਹ ਦੇਖੋ ਚੱਲੀ ਜਾਂਦਾ ਗਾਣਾ, ਪਿੱਛੇ ਮੈਂ ਗਾਣਾ ਮਿਊਟ ਕਰਦਾ, ਤੁਹਾਨੂੰ ਛੇਤੀ ਹੀ ਗਾਣਾ ਰਿਲੀਜ਼ ਕਰਾਂਗੇ, ਫਿਰ ਤੁਸੀਂ ਸੁਣਿਓ, ਬਹੁਤ ਘੈਂਟ ਲੱਗੂ। ਆਪਣਾ ਇੱਕ ਸ਼ੂਟ ਡਨ ਹੋ ਗਿਆ ਸੀ, ਆ ਕਿੰਨੀ ਸੋਹਣਾ ਚੀਜ਼ ਆ ਨਾ ਜਿਹੜੀ, ਵਾਓ। ਤੇ ਬਸ ਆਪਾਂ ਤਾਂ ਬੀਸੀ ਦੇ ਸੜਕਾਂ 'ਤੇ ਮੌਜਾਂ ਕਰ ਰਹੇ ਹਾਂ, ਦੇਖੋ ਇੱਧਰ ਕਿੰਨਾ ਸੋਹਣਾ। ਆਪਾਂ ਹੁਣ ਬੀਚ 'ਤੇ ਚੱਲੇ ਹਾਂ ਅਤੇ ਬੀਚ 'ਤੇ ਕਰਾਂਗੇ ਨੈਕਸਟ ਸ਼ੂਟ। ਹੁਣ ਆਪਾਂ ਵੈਸਟਰਨ ਕੱਪੜੇ ਪਾਉਣੇ ਆ ਅਤੇ ਫਿਰ ਸੂਟ ਚੇਂਜ ਕਰਾਂਗੇ। ਅਤੇ ਬਸ ਬਿਲਡਿੰਗਸ ਹੀ ਬਿਲਡਿੰਗਸ, ਜਿਹੜੀ ਹੀ ਜਿਹੜੀ। ਹਾਂ ਪੂਰਾ ਵਧੀਆ ਲੱਗਦਾ, ਹੈ ਨਾ, ਰੌਣਕਾਂ ਲੱਗੀਆਂ ਪਈਆਂ, ਦਿਨ ਵੀ ਬੜਾ ਵਧੀਆ। ਵਿਆਹ ਅੱਜ ਤੋਂ ਆਪਾਂ ਵਧੀਆ ਆਪਣੇ ਕਰਮਾਂ ਨੂੰ, ਨਾ ਵਧੀਆ ਹੋ ਗਿਆ ਸਾਰਾ ਸ਼ੂਟ ਅੱਜ ਹੋ ਜਾਣਾ, ਹੈ ਨਾ ਜਿਹੜੀ ਆ ਪੁਲਿਸ ਵਾਲਾ। ਹਾਂ ਉਹਦੀ ਸਪੀਡ ਚੈੱਕ ਕਰਦਾ ਸੀ, ਬਹੁਤ ਤੇਜ਼ ਸੀਗਾ ਮੈਂ, ਹੈ ਨਾ। ਹਾਂ ਕੋਈ ਗੱਲ ਨਹੀਂ, ਕਿਵੇਂ ਲੱਗ ਰਿਹਾ ਜਿਹੜੀ? ਫਿਰ ਪੂਰਾ ਨਜ਼ਾਰਾ ਵਾ, ਸਾਡਾ ਸ਼ੂਟ ਡਨ ਹੋ ਗਿਆ ਸੀਗਾ ਬਸ ਉਹ, ਤੇ ਹੁਣ ਆਪਾਂ ਕੱਪੜੇ ਦੂਜੇ ਲੈ ਕੇ ਵੈਸਟਰਨ ਸ਼ੂਟ ਕਰਾਂਗੇ ਬੀਚ ਤੇ। ਮੈਂ ਤਾਂ 2 ਕੱਪੜੇ ਪਾ ਲਏ ਆ, ਯਾਦ ਆਪਾਂ ਪਹਿਲਾਂ ਬਲਕਾਰੀ ਨਾਲ ਵੀ ਇੱਕ ਵਾਰ ਇੰਗਲਿਸ਼ ਬੇ ਬੀਚ ਤੇ ਆਏ ਸੀ, ਬਲਕਾਰੀ ਨਾਲ। ਹਾਂ ਕਿੰਨਾ ਮਜ਼ਾ ਆਇਆ ਸੀ, ਸਹੀ ਗੱਲ। ਹੁਣ ਪਤਾ ਨਹੀਂ ਕਿਹੜੇ ਬੀਚ ਤੇ ਕਹਿੰਦੇ ਸੀ, ਉਹ ਕਿਹਦਾ ਨਾਮ ਜਸ ਐਸਪੀ ਤੇ ਕਿਹਨੂੰ ਕੀ ਹੈ। ਅੱਛਾ ਅੱਛਾ, ਚਲੋ ਜਾ ਕੇ ਦੇਖਦੇ ਹਾਂ। ਉਹ ਵਾਲੇ ਬੀਚ ਤੇ ਚੱਲੇ ਹਾਂ, ਸਪੈਨਿਸ਼ ਸਪੈਨਿਸ਼ ਬੈਂਕਸ ਬੀਚ, ਸਪੈਨਿਸ਼ ਬੈਂਕਸ ਬੀਚ, ਉੱਥੇ ਚੱਲੇ ਆਪਾਂ। ਮੈਂ ਵੀ ਹਰਮਨ ਫਿਰ ਰੈਡੀ ਹੋ ਗਈ ਆ ਨਵੇਂ ਕੱਪੜੇ ਪਾ ਕੇ, ਫਿਰ ਬਣੀ ਜਾਂਦੇ ਸਾਰੇ ਜਣੇ ਸ਼ੂਟ ਕਰੀ ਜਾਂਦੇ ਅਸੀਂ। ਹਾਂ ਵੀ ਹਰਮਨ ਕਿਵੇਂ, ਹਾਊਜ਼ ਯੂਅਰ ਫੀਲਿੰਗ? ਵਧੀਆ, ਠੰਡ ਬਹੁਤ ਆ ਨਾ, ਬਾਲੀ ਠੰਡ ਹੋਈ, ਕੱਪੜੇ ਚੇਂਜ ਕਰੇ ਅੱਜ, ਹੈ ਨਾ। ਹਾਂ ਹਾਂ ਸਿਰ ਹੀ ਹੋ ਗਿਆ, ਕੱਪੜੇ ਕਰਨੇ ਚੇਂਜ ਬਹੁਤ ਔਖੇ ਆ। ਤੇ ਆਹ ਸੂਟ ਕਿਵੇਂ ਲੱਗਦਾ? ਪਲਾਜ਼ੋ ਕੈਂਟਾ, ਆਪਣਾ ਨਿਊ ਸੌਂਗ ਵੀ ਪਲਾਜ਼ੋ ਤੇ ਆ, ਸੋ ਤੁਸੀਂ ਜ਼ਰੂਰ ਸੁਣਿਆ, ਥੋੜ੍ਹੇ ਟਾਈਮ ਤੱਕ ਆ ਜਾਣਾ, ਬਹੁਤ ਵਧੀਆ ਲੱਗੂਗਾ ਤੁਹਾਨੂੰ, ਘੈਂਟ ਗਾਣਾ ਵੀ ਚੇਨ ਬਾਹਰ ਆਈ ਕਰਦੀ ਅੰਦਰ ਵਧੀਆ ਲੱਗਦੀ।
ਘੈਂਟ ਗਾਣਾ ਪੱਕਾ ਤੇ ਤੁਸੀਂ ਸ਼ੇਅਰ ਜ਼ਰੂਰ ਕਰਨਾ ਜਿੰਨੇ ਜਾਣਿਆਂ ਤੱਕ ਤੁਹਾਡੇ ਤੱਕ ਪਹੁੰਚੂਗਾ ਤਾਂ ਸ਼ੇਅਰ ਜ਼ਰੂਰ ਕਰਿਓ ਤੁਹਾਡੇ ਨਾਲ ਹੀ ਆ ਜੇ ਤੁਸੀਂ ਸ਼ੇਅਰ ਕਰੋਗੇ ਤਾਂ ਗਾਂਹ ਜਾਊਗਾ ਗਾਣਾ ਹੈ ਨਾ ਤੇ ਜਿੰਨਾ ਤੁਹਾਨੂੰ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰਿਓ ਇਕੱਲੇ ਇਕੱਲੇ ਬੰਦੇ ਨਾਲ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਜਿੱਥੇ ਵੀ ਬਾਕੀ ਹਰਮਨ ਨੇ ਜਦੋਂ ਕਹਿਤਾ ਸ਼ੇਅਰ ਤਾਂ ਤੁਸੀਂ ਕਰ ਹੀ ਦਿੰਦੇ ਆ ਹਰਮਨ ਲੱਗੀ ਪਈ ਆ ਕਰਨ ਆਪਾਂ ਬਸ ਇੱਕ ਸ਼ੂਟ ਡਨ ਕਰਿਆ ਏ ਬੀਚ ਵਾਲਾ ਵੀ ਹੁਣ ਆਪਾਂ ਚੱਲੇ ਹਾਂ ਡਾਊਨ ਟਾਊਨ ਇੱਥੇ ਕਰਨਾ ਸੀ ਬਾਕੀ ਦਾ ਸ਼ੂਟ ਅਤੇ ਮੈਨੂੰ ਤਾਂ ਭੁੱਖ ਬਹੁਤ ਲੱਗੀ ਆਈ ਸੀ ਸਵੇਰ ਦਾ ਨਹੀਂ ਸੀ ਕੁਛ ਖਾਧਾ ਅਤੇ ਅਸੀਂ ANW ਤੋਂ ਇੱਕ ਤਾਂ ਲੈ ਲਿਆ ਰਿੰਗਸ ਫਰਾਈਜ਼ ਲੈ ਲਈਆਂ ਸੀਗੀਆਂ ਕਿਉਂਕਿ ਆ ਜਿਹੜੀ ਉਹਨਾਂ ਨੇ ਤਾਂ ਸਟਾਰਬਕਸ ਤੋਂ ਕਾਫੀ ਪੀ ਲਈ ਹੈ ਨਾ ਤੁਹਾਨੂੰ ਪਤਾ ਮੈਂ ਕਾਫੀ ਨਹੀਂ ਪੀਂਦੀ ਫਿਰ ਮੈਂ ਕਿਹਾ ਵੀ ਚੱਲ ਮੈਂ ਫਰਾਈਜ਼ ਖਾ ਲੈਂਦੀ ਹਾਂ ਅਤੇ ਥੋੜ੍ਹੀਆਂ ਜਿਹੀ ਆਨੀਅਰ ਰਿੰਗਸ ਖਾ ਲੈਂਦੀ ਹਾਂ ਅਤੇ ਹੁਣ ਖਾ ਕੇ ਫਿਰ ਚੱਲਦੇ ਆਪਾਂ ਸ਼ੂਟ 'ਤੇ ਜਿਹੜੀ ਬਿਜ਼ੀ ਹੈ ਖਾਣ 'ਚ ਅੱਜ ਦਿਨ ਬਹੁਤ ਫਾਸਟ ਲੰਘ ਰਿਹਾ ਬਸ ਤੁਹਾਨੂੰ ਇਹੀ ਦੱਸਦੇ ਵੀ ਆਹ ਸ਼ੂਟ ਹੋ ਗਿਆ ਇੱਥੇ ਚੱਲਿਆ ਉੱਥੇ ਚੱਲਿਆ ਕੋਈ ਜ਼ਿਆਦਾ ਗੱਲ ਵੀ ਨਹੀਂ ਹੋਈ ਆਪਣੀ ਅਤੇ ਚਲੋ ਕੋਈ ਨਾ ਦੇਖਦੇ ਆਪਾਂ ਸ਼ਾਮ ਨੂੰ ਕੀ ਕਰਦੇ ਲਓ ਜੀ ਆਪਣੀ ਥਰਡ ਆਊਟਫਿਟ ਅਤੇ ਮੈਂ ਤਾਂ ਪੂਰਾ ਗੁੰਡਿਆਂ ਦਾ ਰੋਲ ਕਰਿਆ ਇਹਦੇ ਵਿੱਚ ਅਤੇ ਜਿਹੜੀ ਨੂੰ ਬਚਾ ਕੇ ਲੈ ਕੇ ਚੱਲੀ ਜਿਹੜੀ ਨੂੰ ਬਚਾ ਕੇ ਲੈ ਕੇ ਚੱਲੀ ਸੀ ਆਹ ਸੀਨ ਦੇ ਵਿੱਚ ਅਤੇ ਆਪਾਂ ਨੂੰ ਉਹਨਾਂ ਨੇ ਖਾਣ ਨੂੰ ਦਿੱਤਾ ਕੀ ਆ ਜਿਹੜੀ ਵੈਜ ਹੀ ਕੁਛ ਹੈਗਾ ਨਾ ਮਨਚੂਰੀਅਨ ਟਾਈਪ ਕੁਛ ਹੈਗਾ ਹੈ ਨਾ ਅਤੇ ਆਪਣੇ ਲਈ ਫੂਡ ਆਇਆ ਅਤੇ ਆਪਾਂ ਹੁਣ ਫੂਡ ਖਾਣ ਲੱਗੇ ਹਾਂ ਅੱਜ ਤਾਂ ਬਸ ਤੁਹਾਨੂੰ ਆਹੀ ਦੱਸੀ ਜਾਂਦੇ ਹਾਂ ਹੁਣ ਅਸੀਂ ਆਹ ਕਰਨ ਲੱਗੇ ਵਿੱਚ ਤੁਹਾਨੂੰ ਕੋਈ ਐਕਟੀਵਿਟੀ ਨਹੀਂ ਦਿਖਾਈ ਕਿਉਂਕਿ ਬਿਜ਼ੀ ਇੰਨੇ ਜ਼ਿਆਦਾ ਸੀ ਨਾ ਅਸੀਂ ਅੱਜ ਕਾਫੀ ਬਿਜ਼ੀ ਸੀ ਲਾਲ ਜਿਹਾ ਪਤਾ ਨਹੀਂ ਕੀ ਹਰਮਨ ਬਹੁਤ ਕੌੜਾ ਯਾਰ ਕੌੜਾ ਸੀ ਤੈਨੂੰ ਸ਼ਾਇਦ ਸਵਾਦ ਲੱਗਿਆ ਵੇ ਤੈਨੂੰ ਸਵਾਦ ਲੱਗਦੀਆਂ ਉਹਨੀਆਂ ਚੀਜ਼ਾਂ ਮੈਨੂੰ ਪਤਾ ਗੁੱਡ ਤੇ ਅਸੀਂ ਖਾ ਲਈਏ ਤੇ ਠੀਕ ਹੈ ਮੈਂ ਹੁਣੇ ਨਾ ਇੱਕ ਗੁੰਡਿਆਂ ਵਾਲਾ ਰੋਲ ਕਰਕੇ ਹਟੀ ਹਾਂ ਮੈਂ ਜਿਹੜੇ ਦੇ ਗਾਣੇ 'ਚ ਮਾਡਲਿੰਗ ਕੀਤੀ ਸੀ ਅਤੇ ਮੈਂ ਹੁਣੇ ਗੁੰਡਿਆਂ ਵਾਲਾ ਰੋਲ ਕਰਕੇ ਹਟ ਗਿਆ ਦੇਖੋ ਮੈਂ ਗੁੰਡਾ ਲੱਗਦੀ ਹਾਂ ਮੈਂ ਜਿਹੜੀ ਨੇ ਗੁੰਡਿਆਂ 'ਚੋਂ ਬਚਾ ਕੇ ਲੈ ਕੇ ਆਈ ਸੀ ਗੁੰਡੇ ਅਤੇ ਮੈਂ ਗੁੰਡਿਆਂ ਦਾ ਰੋਲ ਕੀਤਾ ਇਹਦੇ ਵਿੱਚ ਅਤੇ ਕੱਪੜੇ ਪਾ ਕੇ ਬੋਸ ਇਹ ਤਾਂ ਲਾਈਕ ਮੈਂ ਕਿੱਦਾਂ ਲੱਗਦੇ ਕੁਛ ਨਹੀਂ ਕਹਿਣਾ ਹੁੰਦਾ ਅਤੇ ਯਾਰ ਲਓ ਜੀ ਆਪਾਂ ਪਹੁੰਚ ਗਏ ਅਗਲੀ ਲੋਕੇਸ਼ਨ 'ਤੇ ਬਾਹਲਾ ਜ਼ਿਆਦਾ ਸੋਹਣਾ ਵਿਊ ਆ ਹਾਂ ਜਿਹੜੀ ਗਾਣੇ 'ਚ ਦੇਖੋ ਪ੍ਰੋਪਰ ਤਾਂ ਕਿਉਂਕਿ ਇਹਦੇ ਵਿੱਚ ਹਨੇਰਾ ਹੋ ਗਿਆ ਬਹੁਤ ਜ਼ਿਆਦਾ ਰਾਤ ਹੋ ਗਈ ਅਤੇ ਨਾ ਫੋਨ 'ਚ ਕਲੀਅਰ ਨਹੀਂ ਦਿਖਦਾ ਬਿਲਡਿੰਗ ਸੀ ਬਿਲਡਿੰਗਸ ਆਸਤਾ ਜਿਹੜੀ ਆਪਣਾ ਸਾਰਾ ਦਿਨ ਨਾ ਹੀ ਲੰਘ ਗਿਆ ਨਾ ਤੁਰਦੇ ਫਿਰਦੇ ਪਾਰਕਿੰਗ ਇੱਥੇ ਕਿਤੇ ਵੀ ਲਾ ਸਕਦੇ ਮੈਨੂੰ ਲੱਗਦਾ ਪੇ ਬਾਈ ਪਲੇਟ ਪੇ ਪਾਰਕਿੰਗ ਆ ਆਪਾਂ ਆ ਗਏ ਗ੍ਰੈਨਵਿਲ ਆਈਲੈਂਡ ਇੱਥੇ ਆਪਣਾ ਫੋਰਥ ਪੈਰਾਗ੍ਰਾਫ ਦਾ ਸ਼ੂਟ ਆ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਨੇ ਹਾਂ ਵੀ ਸੋਹਣਾ ਇਹ ਬਹੁਤ ਸੋਹਣਾ ਵੈਨਕੂਵਰ ਦੇ ਵਿੱਚ ਦੇਖਣ ਵਾਲੀ ਜਗ੍ਹਾ ਗ੍ਰੈਨਵਿਲ ਆਈਲੈਂਡ ਦੇ ਜ਼ਰੂਰ ਜਿਹੜਾ ਨਹੀਂ ਆਇਆ ਇੱਥੇ ਜ਼ਰੂਰ ਵਿਜ਼ਿਟ ਕਰਕੇ ਜਾਇਓ ਬਹੁਤ ਹੀ ਸੋਹਣਾ ਆ ਦੇਖੋ ਕਿੰਨੀ ਜ਼ਿਆਦਾ ਡੈਕੋਰੇਸ਼ਨ ਸਟੋਰੀ ਗਾਣਾ ਇੱਥੇ ਸੀਗਾ ਹਾਂ ਜਿਹੜੀ ਦਾ ਪਹਿਲਾਂ ਦਾ ਸੌਂਗ ਇੱਥੇ ਸ਼ੂਟ ਕੀਤਾ ਸੀ ਵਾਪਸ ਜਾਣ ਦੀਆਂ ਤਿਆਰੀਆਂ ਨੇ ਗਾਇਜ਼ ਸਾਰਾ ਸਮਾਨ ਆਪਾਂ ਪੈਕ ਪੂਕ ਕਰ ਲਿਆ ਰਾਤ ਬਾਹਲੀ ਜ਼ਿਆਦਾ ਹੋ ਗਈ ਜਿਹੜੀ ਤਾਂ ਆ ਕੇ ਸੌਂ ਗਿਆ ਆਲਰੇਡੀ ਅਤੇ ਮੈਨੂੰ ਆਇਆ ਵੀ ਮੈਂ ਸਾਰੀ ਤਿਆਰੀ ਤਿਉਰੀ ਪੈਕਿੰਗ ਪੁਕਿੰਗ ਕਰ ਦੇਵਾਂ ਹੈ ਨਾ ਫਿਰ ਸਵੇਰੇ ਉੱਠ ਕੇ ਤੁਹਾਨੂੰ ਪਤਾ ਹੀ ਆ ਲੇਟ ਹੋ ਜਾਈਦਾ ਠੰਡ ਚੜ ਗਈ ਬਈ ਚੱਲਿਆ ਬੈਕ ਐਡਮਿੰਟਨ ਤੁਸੀਂ ਕਹੋਗੇ ਹਰਮਨ ਉਹਨਾਂ ਦਾ ਸਾਰਾ ਸਮਾਨ ਕਿੱਥੇ ਗਿਆ ਕਿਉਂਕਿ ਅਸੀਂ ਖਾਲੀ ਹੱਥ ਹੀ ਚੱਲੇ ਹਾਂ ਹੈ ਨਾ ਆ ਇੱਕ ਨਿੱਕਾ ਜਿਹਾ ਬੈਗ ਜਿਹਾ ਲੈ ਕੇ ਚੱਲੀਆਂ ਉਹ ਨਾ ਸ਼ੰਮੀ ਵੀਰ ਜੀ ਆਉਂਦੇ ਸੀ ਟਰੱਕ 'ਤੇ ਅਸੀਂ ਸਾਰਾ ਸਮਾਨ ਉੱਥੇ ਭੇਜਤਾ ਵੀ ਅਸੀਂ ਕੀ ਰਾਹ ਦੇ ਵਿੱਚ ਫੜ ਕੇ ਲੈ ਕੇ ਜਾਵਾਂਗੇ ਸਾਨੂੰ ਪਹਿਲਾਂ ਪਤਾ ਨਹੀਂ ਸੀ ਸਾਡੀ ਹੁਣ ਹੋਰ ਏਅਰਲਾਈਨ ਆ ਅਗੇਨ ਸਭ ਤੋਂ ਪਹਿਲਾਂ ਕੰਮ ਜਿਹੜੀ ਹੋਰਾਂ ਨੇ ਚੱਕੀ ਚਾਹ ਅਤੇ ਮੈਂ ਚੱਕ ਲਿਆ ਫਿਰ ਆਪਣਾ ਇੱਕ ਬੇਗਲ ਮੈਂ ਕਿਹਾ ਮੈਂ ਵੀ ਖਾਊਂਗੀ ਕੁਛ ਨਾ ਕੁਛ ਹਰ ਵਾਰੀ ਮੈਨੂੰ ਛੱਡ ਦਿੰਦੇ ਨੇ ਇਕੱਲੀ ਨੂੰ ਹੈ ਨਾ ਡੱਬਾ ਇੱਥੇ ਨਹੀਂ ਨਾ ਕੋਈ ਕਹਿੰਦਾ ਮੈਂ ਬੱਚਾ ਮੋਟਰ ਨਾ ਆਪਣਾ ਬਣਾਉਂਦਾ ਉਹ ਸੱਚੀ ਗੱਲ ਆ ਵੀ ਕੈਨੇਡਾ ਦੇ 3 W ਦਾ ਪਤਾ ਹੀ ਨਹੀਂ ਵੈਦਰ ਵਰਕ ਅਤੇ ਵਾਈਫ ਅਤੇ ਦੇਖ ਲਓ ਹੁਣ ਮੀਂਹ ਪੈਣ ਲੱਗ ਗਿਆ ਹੈ ਨਾ ਉੱਪਰੋਂ ਜਹਾਜ਼ 'ਚ ਬਾਹਰੋਂ ਦੀ ਚੜ੍ਹਨਾ ਇੱਕ ਤਾਂ ਪੂਰੇ ਫਿਲਮਾਂ ਵਾਲਿਆਂ ਵਾਂਗੂ ਉੱਪਰੋਂ ਦੀ ਇੱਥੇ ਪੈਣ ਲੱਗ ਗਿਆ ਮੀਂਹ ਅਤੇ ਹੁਣ ਦੇਖੋ ਜੀ ਵਾਰੀ ਵੀ ਮੈਨੂੰ ਤਾਂ ਲੱਗਦਾ ਸਾਡੀ ਐਂਡ 'ਤੇ ਆਊਗੀ ਸਾਰੇ ਜਣੇ ਉਹ ਦੇਖੋ ਬਾਹਰ ਚੜ੍ਹੀ ਜਾਂਦੇ ਆ
ਪਸੀਨਾ ਸੁੱਤੇ ਹਨਾ ਬਹੁਤ ਵਧੀਆ ਬਲੇਡ ਸੀ ਨਾ ਹਾਂ ਹਾਂ ਪਤਾ ਨਹੀਂ ਲੱਗਿਆ ਪਰ ਠੰਡ ਜੀ ਮੈਨੂੰ ਬੜੀ ਚੜ ਗਈ ਸੀਗੀ ਇੱਕ ਮੂਰੇ ਮਿਲ ਗਈ ਨਾ ਸੀਟ ਹਾਂ ਵਈ ਸਾਨੂੰ ਨਾ ਕੋਈ ਮਿਲ ਗਏ ਸੀਗਾ ਸਾਨੂੰ ਜਾਣਦੇ ਸੀਗੇ ਉਹ ਕਹਿੰਦੇ ਤੁਹਾਨੂੰ ਟਿਕਟ ਆਫਤੇ ਨਾ ਆਏ ਤੁਹਾਨੂੰ ਦੇਖਿਆ ਹਰਮਨ ਹਨਾ ਤੇ ਫਿਰ ਜਿਹੜੀ ਨੂੰ ਪਛਾਣ ਲਿਆ ਸੀਗਾ ਫਿਰ ਉਹਨਾਂ ਨੇ ਸਾਡੀ ਸੀਟ ਜਮਾਂ ਫਰੰਟ ਤੇ ਕਰਤੀ ਪਹਿਲਾਂ ਨਾ ਸਾਡੀ ਇਕੱਠੀ ਕਰਤੀ ਸੀਟ ਉਹਨਾਂ ਨੇ ਸਾਨੂੰ ਪੁੱਛ ਲਿਆ ਵੀ ਤੁਸੀਂ ਇਕੱਠੇ ਆ ਮੇਰੇ ਫਰੰਟ ਤੇ ਕਰਤੀ ਤੇ ਫਰੰਟ ਸੀਟ ਤੇ ਬਾਹਰ ਆ ਗਏ ਜਮਾਂ ਅੱਛਾ ਜਮਾਂ ਪਹਿਲੇ ਨੰਬਰ ਤੇ ਇਹਨਾਂ ਨੇ ਖੁੱਲੀ ਸੀਟ ਇੰਨੀ ਸੀਗੀ ਥੈਂਕ ਯੂ ਦੀ ਜੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਥੈਂਕ ਯੂ ਸੋ ਮੱਚ ਤੇ ਸਾਨੂੰ ਤਾਂ ਇਕੱਠਿਆਂ ਨੂੰ ਉਠਾਤਾ ਤੇ ਮੈਨੂੰ ਇੰਨੀ ਨੀਂਦ ਚੜੀ ਸੀ ਮੇਰਾ ਸਾਰੇ ਪਲੇਨ 'ਚ ਸੁੱਤੀ ਆਈਆਂ 15 ਮਿੰਟ ਨਹੀਂ ਤਾਂ ਜਹਾਜ਼ ਉੱਤਰਨ ਹੀ ਲੱਗੇ ਹੁੰਦੇ ਹਾਂ ਹੁਣ ਆਪਾਂ ਸਭ ਤੋਂ ਪਹਿਲਾਂ ਹੀ ਨਾ ਆ ਗਏ ਤੇ ਕੋਈ ਨਹੀਂ ਹੈਗਾ ਫੁਰਤੀ ਮਾਰੀ ਨਾ ਆਪਣੇ ਕੋਲ ਸਮਾਨ ਆ ਸਮਾਨ ਆਪਾਂ ਸ਼ੰਮੀ ਵੀਰ ਜੀ ਨੂੰ ਦੇ ਦਿੱਤਾ ਹਾਂ ਹਨਾ ਗੱਡ ਹੋ ਗਿਆ ਜਿਹੜੀ ਨਾ ਮੈਂ ਛੇਤੀ ਅੰਦਰੋਂ ਲੈ ਆਇਆ ਤੇ ਉਹ ਹੀਟ ਜਿਹੜੀ ਸਾਹਮਣੇ ਉੱਪਰ ਚੱਲਦੀ ਨਾ ਇੱਥੇ ਖੜਨ ਦਾ ਬੜਾ ਨੱਕ ਲਾਲਾ ਹੋ ਗਿਆ ਮੈਂ ਕਿਹਾ ਸੀ ਜਿਹੜੀ ਨੂੰ ਕਿ ਡੈਡੀ ਨੂੰ ਫੋਨ ਕਰਕੇ ਪੁੱਛ ਲੈ ਵੀ ਡੈਡੀ ਜੀ ਤੁਰੇ ਨਾਲ ਹੀ ਆ ਬਸ ਡੈਡੀ ਤੁਰੇ ਨਹੀਂ ਸੀ ਤੁਰੇ ਪਏ ਸੀ ਮਤਲਬ ਫਿਰ ਟਾਈਮ ਲੱਗਦਾ ਸੀ ਹੁਣ ਆ ਹੀਟ ਦੇ ਥੱਲੇ ਖੜੇ ਆ ਏਅਰਪੋਰਟ ਤੇ ਓਏ ਬੈਠੀ ਆ ਕਿੱਥੋਂ ਅੱਥੇ ਸੀਗੇ ਆਸ਼ਕਰ ਨੂੰ ਨਹੀਂ ਲੈ ਕੇ ਆਈ ਨਾਲ ਆਸ਼ਕਰ ਕੀ ਕਰਦਾ ਸੀ ਖਾਈ ਜਾਂਦਾ ਸੀ ਕੁਝ ਖਾਈ ਜਾਂਦਾ ਤੇ ਤੂੰ ਅਸੀਂ ਕਿੱਥੋਂ ਆਏ ਆ ਉੱਥੋਂ ਤਾਂ ਆਏ ਆ ਅਸੀਂ ਕੀ ਕਰਕੇ ਆਏ ਆ ਕਿੰਨੇ ਦਿਨ ਕਿੱਥੋਂ ਆਏ ਆ ਵਿਆਹ ਤੋਂ ਕਿ ਸ਼ੋਪ ਤੋਂ ਇਹਨੂੰ ਆਏ ਸੀ ਸ਼ੋਪ ਤੋਂ ਵਿਆਹ ਤੋਂ ਮੰਮੀ ਦੀ ਫੋਟੋ ਦੇਖ ਲੈਂਦਾ ਸੀ ਬਿਲਕੁਲ ਨੱਕ ਸੁਣਾ ਸੁਣਾ ਮੈਂ ਚਲੋ ਵੀ ਘਰੇ ਚੱਲੀਏ ਅੱਗੇ ਵੜੇ ਉਹ ਸੀ ਉਹਦਾ ਕੀ ਹੁੰਦਾ ਦੋ ਤਿੰਨ ਦਿਨਾਂ ਚ ਪਰ ਉਹ ਮੈਨੂੰ ਲੱਗਦਾ ਅੱਜ ਬਾਹਾਂਗਾ ਕੰਮ ਬਿਜ਼ੀ ਹੋ ਜਾਣਾ ਫਿਰ ਸਨੋਹ ਚ ਬਹੁਤ ਬਿਜ਼ੀ ਹੋਇਆ ਪਿਆ ਨਾ ਚਲੋ ਕੋਈ ਨਾ ਮੈਂ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀਗੀ ਅੱਜ ਮੈਂ ਦੋ ਚੀਜ਼ਾਂ ਆਰਡਰ ਕੀਤੀਆਂ ਸੀਗੀਆਂ ਮੈਂ ਸੋਚਿਆ ਕਿ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਦੇਵਾਂ ਜਿਹੜੀ ਵੀਡੀਓ ਹੈਗੀ ਆ ਸਾਰੀਆਂ ਨਿਊ ਮੋਮਸ ਦੇ ਲਈ ਆ ਜਿਹਨਾਂ ਕੋਲ ਨਿੱਕੇ ਨਿੱਕੇ ਬੇਬੀ ਹੈਗੇ ਆ ਅਤੇ ਉਹਨਾਂ ਦੇ ਲਈ ਮੈਂ ਸਪੈਸ਼ਲ ਇਹ ਵੀਡੀਓ ਬਣਾ ਰਹੀ ਹਾਂ ਤਾਂ ਕਿ ਉਹਨਾਂ ਦਾ ਹੈਲਪ ਹੋ ਸਕੇ ਇਹ ਚੀਜ਼ਾਂ ਉਹ ਮੰਗਵਾ ਸਕਣ ਉਹਨਾਂ ਨੂੰ ਰਾਤ ਨੂੰ ਜਿਹਨਾਂ ਦੇ ਬੱਚੇ ਨਹੀਂ ਸੌਂਦੇ ਟਾਈਮ ਦੇ ਨਾਲ ਸੋ ਇਹ ਚੀਜ਼ ਨਾਲ ਮੈਨੂੰ ਲੱਗਦਾ ਹੈਲਪ ਹੋਊਗੀ ਕਾਫੀ ਸੋ ਇਹ ਮੋਮ ਕੋਜ਼ੀ ਤੋਂ ਮੈਂ ਆਰਡਰ ਕੀਤਾ ਸੋ ਤੁਸੀਂ ਦੇਖ ਸਕਦੇ ਆ ਠੀਕ ਆ ਸੋ ਮੋਮ ਕੋਜ਼ੀ ਦਾ ਇਹ ਸਾਰਾ ਸਮਾਨ ਹੈਗੀ ਆ ਇਹਦੇ ਵਿੱਚ 34 ਤਰ੍ਹਾਂ ਦੀਆਂ ਸਾਊਂਡਸ ਹੈਗੀਆਂ ਨੇ ਅਤੇ ਤੁਸੀਂ ਦੇਖ ਸਕਦੇ ਹੋ ਇਹਨੂੰ ਆਪਾਂ ਕਰ ਲਈਏ ਔਨ ਸੋ ਇੱਦਾਂ ਔਨ ਹੋ ਜਾਂਦਾ ਅਤੇ ਇਹਦੇ ਵਿੱਚ 34 ਤਰ੍ਹਾਂ ਦੀਆਂ ਸਾਊਂਡਸ ਹੈਗੀਆਂ ਨੇ ਪਲੱਸ ਲਾਈਟ ਚੱਲਦੀ ਆ ਸੋ ਲਾਈਟਸ ਦੇ ਕਲਰ ਚੇਂਜ ਕਰ ਸਕਦੇ ਹੋ ਦੇਖੋ ਕਿੰਨੇ ਸੋਹਣੇ ਸੋਹਣੇ ਕਲਰਸ ਹਨਾ ਚੇਂਜ ਹੁੰਦੇ ਆ ਪਲੱਸ ਇਹਦੇ ਉੱਪਰ ਇੱਕ ਸੈਂਸਰ ਲੱਗਿਆ ਜਦੋਂ ਮੈਂ ਇਹਨੂੰ ਇੱਦਾਂ ਕਰੂੰਗੀ ਤਾਂ ਬੰਦ ਹੋ ਜੂਗਾ ਜਦੋਂ ਮੈਂ ਅਗੇਨ ਇਹਨੂੰ ਇੱਦਾਂ ਕਰੂੰਗੀ ਤਾਂ ਚੱਲ ਪਊਗਾ ਇਹ ਸੁਣ ਕੇ ਬੱਚਿਆਂ ਨੂੰ ਨੀਂਦ ਆ ਜਾਂਦੀ ਆ ਬਹੁਤ ਛੇਤੀ ਸੋ ਇਹਦੇ ਵਿੱਚ ਕਾਫੀ ਤਰ੍ਹਾਂ ਦੇ ਸਾਊਂਡਸ ਹੈਗੀਆਂ ਨੇ ਆਹ ਵਾਲੀ ਸਾਊਂਡ ਮੈਨੂੰ ਸਭ ਤੋਂ ਵਧੀਆ ਲੱਗਦੀ ਆ ਕਿਉਂਕਿ ਜਦੋਂ ਬੇਬੀ ਅੰਦਰ ਹੁੰਦਾ ਪੇਟ ਦੇ ਵਿੱਚ ਉਦੋਂ ਵੀ ਉਹਨੂੰ ਆਹ ਵਾਲੀ ਸਾਊਂਡ ਸੁਣਾਈ ਦਿੰਦੀ ਆ ਆਲ ਦੀ ਟਾਈਮ ਅਤੇ ਇਹ ਸਾਊਂਡ ਦੇ ਨਾਲ ਉਹਨੂੰ ਬਹੁਤ ਛੇਤੀ ਨੀਂਦ ਆ ਜਾਂਦੀ ਆ ਇੱਕ ਮੈਂ ਆਹ ਚੀਜ਼ ਵੀ ਗੱਲਾਂ ਕਰੀ ਜਾਂਦੇ ਆ ਮੇਰੇ ਕੋਲ ਕੋਈ ਉੱਦਾਂ ਦੀ ਸਾਊਂਡ ਆ ਆਹ ਵੀ ਬਹੁਤ ਸੋਹਣੀ ਹੈ ਨਾ ਬਹੁਤ
ਸੋਹਣੇ ਸੋਹਣੇ ਸਾਊਂਡਸ ਆਏ ਨੇ। ਵੋਲਿਊਮ ਤੁਸੀਂ ਅਪ ਕਰ ਸਕਦੇ ਹੋ, ਵੋਲਿਊਮ ਘਟਾ ਵਧਾ ਸਕਦੇ ਹੋ, ਠੀਕ ਆ। ਸੋ ਬਹੁਤ ਮੈਨੂੰ ਵਧੀਆ ਲੱਗਿਆ ਚੀਜ਼, ਨਾਲੇ ਕਿਊਟ ਕਿੰਨਾ ਲੱਗਦਾ ਜੇ ਤੁਹਾਡੇ ਨਾਈਟ ਸਟੈਂਡ 'ਤੇ ਪਿਆ ਹੋਊਗਾ, ਸੋਹਣੀ ਚੀਜ਼ ਲੱਗੂਗੀ, ਹੈ ਨਾ। ਸੋਹਣੀ ਜੀ ਤੁਸੀਂ ਲਾਈਟ ਇੱਦਾਂ ਦੀ ਲਾਈਟ ਲਗਾ ਕੇ ਰੱਖ ਲਓ, ਬਹੁਤ ਸੋਹਣਾ ਲੱਗੂਗਾ ਤੁਹਾਡੇ ਰੂਮ ਦੇ ਵਿੱਚ। ਸੋ ਇੱਦਾਂ ਵੀ ਨਾ ਹੈ ਕੋਈ ਗੰਦੀ ਚੀਜ਼ ਆ, ਬਹੁਤ ਸੋਹਣੀ ਚੀਜ਼ ਆ। ਸੋ ਬ੍ਰਾਂਡ ਦਾ ਨੇਮ ਹੈਗਾ ਮੋਮ ਕੋਜ਼ੀ, ਤੁਸੀਂ ਮੇਰਾ ਡਿਸਕਾਊਂਟ ਕੋਡ ਯੂਜ਼ ਕਰ ਸਕਦੇ ਹੋ, ਅਤੇ ਬਾਇਓ ਦੇ ਵਿੱਚ ਮੈਂ ਲਿੰਕ ਮੈਂਸ਼ਨ ਕੀਤਾ ਹੋਇਆ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮੈਂਸ਼ਨ ਕੀਤਾ ਹੋਇਆ, ਤੁਸੀਂ ਜਾ ਕੇ ਬਾਏ ਜ਼ਰੂਰ ਕਰਿਓ। ਜਿੰਨੀਆਂ ਨਵੀਆਂ ਨਵੀਆਂ ਮੰਮੀਆਂ ਹੈਗੀਆਂ ਨੇ, ਅਤੇ ਜਿਹੜਾ ਇਹ ਬ੍ਰਾਂਡ ਹੈਗਾ ਇਹਨਾਂ ਦਾ ਬਹੁਤ ਸਾਰਾ ਸਮਾਨ ਆਉਂਦਾ, ਬੋਟਲ ਵਾਰਮਰ ਬਣਾਉਂਦੇ ਆ, ਬੇਬੀਜ਼ ਵਾਲਾ ਸਮਾਨ ਬਣਾਉਂਦੇ ਆ। ਬੇਸਿਕਲੀ ਤੁਸੀਂ ਇਹਨਾਂ ਦੀ ਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਵੀ ਮੋਨੀਟਰ ਇਹ ਅੱਜ ਕੱਲ੍ਹ ਸਾਰਿਆਂ ਕੋਲ ਹੁੰਦਾ, ਪਰ ਮੈਂ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਦੱਸਣ ਲੱਗੀ ਹਾਂ। ਸੋ ਇਹ ਜਿਹੜਾ ਬੇਬੀ ਮੋਨੀਟਰ ਹੈ ਬਹੁਤ ਵਧੀਆ ਮੋਮ ਕੋਜ਼ੀ ਦਾ ਬੇਬੀ ਮੋਨੀਟਰ ਹੈਗਾ। ਸੋ ਇਹ ਕੈਮਰਾ, ਸੋ ਜਿਹੜੀਆਂ ਮੰਮੀਆਂ ਬਹੁਤ ਕੰਮ ਕਰਦੀਆਂ ਨੇ, ਜਿਵੇਂ ਉਹਨਾਂ ਨੇ ਕਿਚਨ ਦਾ ਕੰਮ ਵੀ ਕਰਨਾ ਹੁੰਦਾ, ਹੋਰ ਚੱਕ ਧਰ ਕਰਨੀ ਹੁੰਦੀ ਆ, ਪਰ ਤੁਸੀਂ ਇਹ ਤਾਂ ਹੈ ਨਹੀਂ ਕਿ ਆਪਣੇ ਬੱਚੇ ਦੇ ਸਿਰਹਾਣੇ ਬੈਠੇ ਰਹੋਗੇ ਸਾਰਾ ਦਿਨ, ਅਤੇ ਜਦੋਂ ਤੁਹਾਡਾ ਬੱਚਾ ਸੋ ਰਿਹਾ ਜੇ ਤੁਸੀਂ ਆਰਾਮ ਦੇ ਨਾਲ ਕਿਚਨ ਦੇ ਵਿੱਚ ਕੰਮ ਕਰ ਸਕਦੇ। ਬੇਬੀ ਮੋਨੀਟਰ ਕੋਲ ਰੱਖ ਲਓ, ਅਤੇ ਆਹ ਵਾਲਾ ਕੈਮਰਾ ਤੁਸੀਂ ਕਿਤੇ ਵੀ ਰੱਖ ਦਿਓ ਜਿੱਥੇ ਵਿਜ਼ੀਬਲ ਹੈਗਾ ਤੁਹਾਡਾ ਸਾਰਾ ਏਰੀਆ, ਅਤੇ ਜਦੋਂ ਇਹ ਬੱਚੇ ਨੇ ਤੁਹਾਡੇ ਨੇ ਮੂਵਮੈਂਟ ਕਰੀ ਨੇ ਉਹਦੀ ਤੁਹਾਨੂੰ ਦੱਸ ਦੇਣਾ, ਅਤੇ ਇਹਦੇ ਵਿੱਚ ਦੀ ਆਵਾਜ਼ ਸੁਣ ਸਕਦੇ ਹੋ, ਜੋ ਕਿ ਬਹੁਤ ਵਧੀਆ ਗੱਲ ਆ। USB ਨਾਲ ਕਨੈਕਟ ਹੁੰਦਾ ਇਹ, ਬਹੁਤ ਵਧੀਆ ਲੱਗਿਆ ਮੈਨੂੰ ਇਹ ਚੀਜ਼। ਸੋ ਇਹ ਸਾਰਾ ਡੱਬਾ ਆਉਂਦਾ, ਇਹਦੇ ਵਿੱਚ ਸਾਰਾ ਮਤਲਬ ਪਲੱਗ ਵਗੈਰਾ ਸਾਰਾ ਕੁਝ ਹੈਗਾ, ਠੀਕ ਆ। ਪਤਾ ਹੁੰਦੀ ਕਿਸੇ ਨੂੰ ਕੋਈ ਚੀਜ਼, ਹੈ ਨਾ, ਕਿਉਂਕਿ ਆਪਾਂ ਕੀ ਹੁੰਦਾ ਕਈ ਵਾਰ ਆਪਾਂ ਕਿਚਨ 'ਚ ਕੰਮ ਕਰਦੇ ਹਾਂ, ਬੱਚੇ ਨੂੰ ਆਪਣਾ ਹੁੰਦਾ ਉੱਥੇ ਪਿਆ ਹੀ ਆ, ਦੋ ਮਿੰਟ ਬਾਅਦ ਆਪਾਂ ਜਾ ਕੇ ਦੇਖੀ ਜਾਂਦੇ ਹਾਂ ਵੀ ਹੁਣ ਤਾਂ ਨਹੀਂ ਉੱਠ ਗਿਆ, ਡਿੱਗਣਾ ਪਵੇ ਸੋਫੇ 'ਤੇ ਪਿਆ ਸੀ, ਹੈ ਨਾ, ਇੱਦਾਂ ਹੁੰਦਾ ਹੈ ਆਪਣੇ ਨਾਲ। ਸੋ ਤੁਸੀਂ ਈਜ਼ੀਲੀ ਇਹ ਵਾਲੀ ਚੀਜ਼ ਲੈ ਕੇ ਆ ਸਕਦੇ ਹੋ, ਜਦੋਂ ਤੁਹਾਡਾ ਬੱਚਾ ਮੂਵਮੈਂਟ ਕਰਦਾ ਤੁਸੀਂ ਉਹਦੀ ਜਾ ਕੇ ਬੇਬੀ ਨੂੰ ਬੇਬੀ ਕੋਲ ਜਾ ਸਕਦੇ ਹੋ ਅਤੇ ਉਹਨੂੰ ਚੱਕ ਸਕਦੇ ਹੋ ਜੇ ਤੁਹਾਨੂੰ ਲੱਗਦਾ ਵੀ ਕੋਈ ਵੀ ਪ੍ਰੋਬਲਮ ਹੈਗੀ ਆ। ਸੋ ਇਹ ਬਹੁਤ ਵਧੀਆ ਚੀਜ਼ ਆ, ਸੋ ਤੁਸੀਂ ਵੀ ਜ਼ਰੂਰ ਇੱਕ ਵਾਰੀ ਬਾਏ ਕਰਕੇ ਦੇਖ। ਅਤੇ ਇਹਦੇ ਨਾਲ ਆਉਂਦਾ ਇਹ ਇੱਦਾਂ ਦਾ ਬੇਬੀ ਮੋਨੀਟਰ, ਠੀਕ ਆ। ਸੋ ਇਹਦੇ ਉੱਪਰ ਹੀ ਤੁਸੀਂ ਦੇਖ ਸਕਦੇ ਹੋ, ਜਦੋਂ ਫਸਟ ਵਾਰ ਯੂਜ਼ ਕਰਨਾ ਦੈਨ ਤੁਸੀਂ 8 to 9 ਆਵਰਸ ਦੇ ਲਈ ਇਹਨੂੰ ਚਾਰਜ ਕਰ ਦੇਣਾ, ਦੈਨ ਇਹਨੂੰ ਯੂਜ਼ ਕਰ ਸਕਦੇ ਹੋ, ਠੀਕ ਆ। ਸੋ ਇਹਦੇ ਵਿੱਚ ਸਾਰੇ ਆਪਸ਼ਨਸ ਹੈਗੇ ਨੇ ਇਹਨੂੰ, ਜਦੋਂ ਤੁਸੀਂ ਇੱਧਰ ਇੱਧਰ ਨੂੰ ਪ੍ਰੈਸ ਕਰੋਗੇ ਤਾਂ ਜਿੱਧਰ ਨੂੰ ਤੁਸੀਂ ਕੈਮਰੇ ਨੂੰ ਡਾਇਰੈਕਸ਼ਨ ਕਰਨੀ ਆ ਕੈਮਰੇ ਦੀ, ਸੋ ਇੱਦਾਂ ਇੱਦਾਂ ਇਹਨੂੰ ਮੂਵ ਕਰ ਸਕਦੇ ਹੋ, ਠੀਕ ਆ। ਇਹਦੇ ਵਿੱਚ ਮਿਊਜ਼ਿਕ ਵੀ ਆ, ਮਾਈਕ ਵੀ ਆ, ਸੋ ਮਾਈਕ ਦੇ ਨਾਲ ਜੇਕਰ ਤੁਸੀਂ ਕੋਈ ਵੀ ਗੱਲ ਕਹਿਣੀ ਆਪਣੇ ਬੱਚੇ ਨੂੰ ਉਹਦੇ ਰੂਮ ਦੇ ਵਿੱਚ, ਸੋ ਤੁਸੀਂ ਉਹ ਵੀ ਕਹਿ ਸਕਦੇ ਹੋ। ਮਤਲਬ ਇਹ ਚੀਜ਼ ਇਹ ਹੈਗੀ, ਤੁਸੀਂ ਆਪਣੇ ਨਿੱਕੇ ਬੇਬੀ ਲਈ ਕਿਹੜੀ ਵਰਤਣੀ ਆ, ਇਹ ਤੁਸੀਂ ਚੀਜ਼ ਆਪਣੇ ਟੋਡਲਰ ਜਿਹੜੇ ਬੇਬੀ ਆ, ਜਿਹੜੇ ਵੱਡੇ ਵੀ ਬੇਬੀ ਆ, ਜਿਵੇਂ ਸ਼ਨੈਲ ਜਿੱਦੀ ਆ, ਆਪਾਂ ਉਦੋਂ ਤੱਕ ਵੀ ਯੂਜ਼ ਕਰ ਸਕਦੇ। ਮਤਲਬ ਇਹ ਨਹੀਂ ਹੈਗਾ ਤੁਹਾਡੀ ਚੀਜ਼ ਖਰਾਬ ਹੋ ਜੂਗੀ, ਇਹਨੂੰ ਤੁਸੀਂ ਮੈਨੂੰ ਲੱਗਦਾ 9-10 ਸਾਲ ਤੱਕ ਈਜ਼ੀਲੀ, ਜਿਹੜੇ ਬੱਚੇ ਕਿਉਂਕਿ ਉਹਨਾਂ ਤੱਕ ਉਹਨਾਂ ਦਾ ਧਿਆਨ ਰੱਖਣਾ ਪੈਂਦਾ, ਜੇਕਰ ਉਹ ਸੈਪਰੇਟ ਰੂਮ ਦੇ ਵਿੱਚ ਵੀ ਸੌਣ ਲੱਗ ਗਏ ਤਾਂ ਵੀ ਤੁਸੀਂ ਇਹ ਚੀਜ਼ ਉਹਨਾਂ ਦੇ ਰੂਮ ਦੇ ਵਿੱਚ ਰੱਖ ਸਕਦੇ ਹੋ ਕਿ ਕਿਤੇ ਵੀ ਸਾਰੀ ਰਾਤ ਉਹ ਫੋਨ 'ਤੇ ਤਾਂ ਨਹੀਂ ਲੱਗੇ ਪਏ, ਸਾਰੀ ਰਾਤ ਕਿਤੇ ਉਹ ਕੀ ਕਰ ਰਿਹਾ, ਮਤਲਬ ਤੁਸੀਂ ਇਹਦੇ ਨਾਲ ਉਹਦਾ ਧਿਆਨ ਰੱਖ ਸਕਦੇ ਹੋ। ਮੈਨੂੰ ਇਹ ਪਰਸਨਲੀ ਬਹੁਤ ਸੋਹਣੀ ਚੀਜ਼ ਲੱਗੀ, ਅਤੇ ਤੁਸੀਂ ਇੱਕ ਵਾਰ ਇਨਵੈਸਟਮੈਂਟ ਕਰੋ, ਅਤੇ ਮਤਲਬ 9-10 ਸਾਲ ਕਿਤੇ ਨਹੀਂ ਚੀਜ਼ ਗਈ, ਦੇਖ ਵਧੀਆ ਕੰਪਨੀ ਦੀ ਚੀਜ਼ ਲਿਆ ਕਰੋ, ਉਹ ਕਿਤੇ ਨਹੀਂ ਜਾਂਦੀ। ਦੇਖਾ ਮੰਮੀ ਮੈਨੂੰ ਇੱਧਰੋਂ ਦਿਖਾਓ, ਮੰਮੀ ਇੱਧਰੋਂ, ਪਰ ਆਹ ਚੁੰਨੀ ਉਤਾਰ ਰਿਹਾ, ਚੁੰਨੀ ਉਤਾਰ ਰਿਹਾ, ਚੁੰਨੀ ਤਾਂ ਹਾਂ ਇਹਦਾ ਠੀਕ ਆ, ਤੁਹਾਡੀ ਫਿਟਿੰਗ ਵਾਲਾ ਪੂਰਾ ਬਸ ਡਨ ਲਿਓ। ਹੋਰ ਮੰਮੀ ਦੇ ਮੇਜ ਦਾ ਪਹਿਲਾਂ ਵੀ ਇਹਨਾਂ ਦਾ ਸੋੜੇ ਪਾ, ਆ ਕੀ ਕਰਦਾ, ਆਏ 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 ਆਏ, ਇਹ ਜੰਪਿੰਗ ਜੰਪਿੰਗ ਜੰਪਿੰਗ, ਆਜ ਕੇ ਜੰਪਿੰਗ ਖੇਲਦਾ, ਜੰਪਿੰਗ ਜੰਪਿੰਗ ਮਾਰਦਾ, ਥੱਲੇ ਪੱਬ ਦੇ ਕਿਵੇਂ ਮਾਰਦਾ, ਟਕ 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 ਟਕ, ਨਾ ਵੀ ਨਹੀਂ ਰੱਖਣ ਦੀ ਲੋੜ ਪਲਾ, ਨਹੀਂ ਨਹੀਂ ਬਿਚਾਰੇ ਦੇ ਪੈਰ ਪੂਰ ਨਾ ਦੋਹਣ ਲੱਗ ਜਾਣ, ਤੇ ਡੈਡ ਨੇ ਤਾਂ ਗੱਦੀ ਰੱਖ ਦਿੱਤੀ ਸੀ ਯਾਰ। ਅੱਛਾ ਚਲ ਮਾਰ ਜੰਪਿੰਗ, ਨਾ ਤਰਨ ਤੁਰ ਨਹੀਂ ਲੱਗੀ, ਹਾਂ ਜੰਪਿੰਗ ਕਰ ਰਹੀ, ਬਹੁਤ ਸੋਹਣਾ ਕਰਦਾ ਤਾ, ਫਿਰ ਤੇ ਕਰਦਾ ਕੋਈ ਨਹੀਂ ਕਰਦੇ, ਜੇ ਕੋਈ ਨਹੀਂ ਵਿਆਹ ਵੇਖਣ ਕੀਤੇ ਵੀ ਸੀ, ਹਾਂ ਜਦ ਚਾਹੇਗਾ ਆਏਗਾ, ਅੱਛਾ ਪਤਾ ਨਹੀਂ ਮਿੰਦਾ, ਹਾਂ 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 ਹਾਂ, ਦੇਖੀ ਲੈ ਕਿੰਨਾ ਇਹਨੂੰ ਅਸਲ 'ਚ ਨਾ ਹੁਣ ਇਹਨੂੰ ਤੁਰਨਾ ਆ ਗਿਆ, ਥੋੜ੍ਹਾ ਜਿਹਾ ਰੁੜਨਾ ਆ ਗਿਆ ਤਾਂ ਇਹਨੂੰ ਜ਼ਿਆਦਾ ਪਤਾ ਲੱਗ ਗਿਆ ਇਹਨੂੰ ਗੱਲਾਂ ਦਾ, ਪੌੜੀਆਂ ਚੜ੍ਹ ਜਾਂਦਾ, ਓਏ ਵੱਡੇ ਸ਼ੈਤਾਨਾ, ਕਿੰਨਾ ਸੋਹਣਾ ਲੱਗਦਾ, ਲੈ ਲੈ ਕਿੰਨਾ ਫਨੀ ਲੱਗਦਾ, ਇਹ ਕੀ ਕਰਦਾ ਸੀ, ਠਾਠਾ ਮਾਰਦਾ ਠਾਠਾ ਮਾਰਦਾ ਲੱਤਾਂ, ਤੋੜੂਗਾ, ਹਾਂ ਇਹ ਤੋੜੂ।